यार मैं शहर जाना है 2 घंटे हो गए हैं मुंडे थाने मोटरसाइकिल छडान गए है हले तक आए नहीं ओ पता ता करो ਉਹ ਟੁਰ ਜਾਣਾ ਚੌਰੀ ਸਾਹਿਬ ਸ਼ਹਿਰ ਤੁਹਾਂ ਕਿਹੜਾ ਉੱਡ ਕੇ ਜਾਣਾ ਗੱਡੀ ਤੇ ਬਹਿ ਕੇ ਜਾਣਾ ਜਦੋਂ ਮਰਜ਼ੀ ਟੁਰ ਜਾਣਾ ਗੱਡੀਆਂ ਕਿਹੜੀਆਂ ਰਾਤ ਨੂੰ ਬੰਦ ਹੋ ਜਾਂਦੀਆਂ ਸ਼ਹਿਰ ਵੜਨੀਆਂ ਹੁਣ ਰਾਣਾ ਸਾਹਿਬ ਗਏ ਨੇ ਥਾਣੇ ਉੱਥੇ ਕੋਈ ਮਲਮੂਲੀ ਗੱਲ ਤੇ ਨਹੀਂ ਨਾ ਐਸਐਚਓ ਖਾਤਰ ਖਿਦਮਤ ਕਰਨ ਡਿਆ ਹੋਣਾ ਚਾਵਾਂ ਛਾਵਾਂ ਮੰਗਾ ਲਈਆਂ ਹੋਣਾ ਉਹਨੇ ਮੇਵੇ ਵਾਲੇ ਕੇਕ ਲੈ ਆਏ ਹੋਣੇ ਨੇ ਸਿਪਾਹੀ ਦੌੜ ਕੇ ਰਾਣਾ ਸਾਹਿਬ ਹੁਣ ਕੋਈ ਮਾਮੂਲੀ ਬੰਦੇ ਤੇ ਨਹੀਂ ਨਾ ਫਿਰ ਤੁਹਾਨੂੰ ਪਤਾ ਸਾਡੇ ਥਾਣਿਆਂ ਦੇ ਕਲਚਰ ਦਾ ਇਲਾਕੇ ਦੇ ਮੋਈਏ ਹੀ ਬੰਦੇ ਜਦੋਂ ਜਾਂਦੇ ਨੇ ਥਾਣੇ ਤੇ ਫਿਰ ਪੁਲਿਸ ਵਾਲੇ ਖਿਦਮਤ ਤੇ ਕਰਦੇ ਹੀ ਨੇ ਨਾ ਤਾਂ ਕਿ ਉੱਤੇ ਤੱਕ ਟੱਲੀਆਂ ਖੜਕਣ ਬਈ ਬੜੀ ਖਿਦਮਤ ਹੋਣ ਡਈ ਆਵਾਮ ਦੀ बिल्कुल ਉਹ ਤਾਂ ਤੁਹਾਨੂੰ ਪਤਾ ਰਾਣਾ ਸਾਹਿਬ ਜਿਹੜੇ ਆ ਉਹ ਦੁੱਧ ਪੱਤੀ ਜ਼ਿਆਦਾ ਪਸੰਦ ਕਰਦੇ ਨੇ ਜੀ ਹਾਂ ਤੇ ਐਸਐਚਓ ਨੇ ਫਿਰ ਸਿਪਾਹੀਆਂ ਨੂੰ ਆਰਡਰ ਕਰਤਾ ਹੋਣਾ ਕਿ ਪੁੱਤਰ ਚਾਹ ਚ ਪਾਣੀ ਨਹੀਂ ਜੇ ਪਾਣਾ ਖਾਲਸ ਦੁੱਧ ਪੱਤੀ ਲੈ ਕੇ ਆਓ ਰਾਣਾ ਸਾਹਿਬ ਅੱਜ ਆਏ ਨੇ ਆਪ ਵਾਹ यार दुध पत्ती ते किन्नी कु देर लगदी है मैं तो एसएचओ ਨੂੰ ਫੋਨ ਤੇ ਕਿਹਾ ਵੀ ਸੀ ਕਿ ਮੁੰਡੇ ਤੇਰੇ ਕੋਲ ਆ ਰਹੇ ਆ ਇਹਨੂੰ ਫਟਾਫਟ ਮੋਟਰਸਾਈਕਲ ਦੇ ਕੇ ਤੇ ਡੇਰੇ ਵਾਲ ਤੋਰ ਦੇ ਓਏ ਆਹੋ ਜਨਾਬ ਉਹ ਤੇ ਤੁਹਾਡੀ ਮਿਹਰਬਾਨੀ ਹੈ ਤੁਹਾਡੇ ਆਰਡਰ ਆਪਣੀ ਜਗ੍ਹਾ ਤੇ ਫਿਰ ਤੁਹਾਨੂੰ ਪਤਾ ਰਾਣਾ ਸਾਹਿਬ ਦੀਆਂ ਖਿਦਮਤਾਂ ਆਪਣੀ ਜਗ੍ਹਾ ਤੇ ਹਾਏ ਫਿਰ ਥਾਣੇ ਵਾਲਿਆਂ ਨੇ ਕੋਈ ਤੇ ਉਹਨਾਂ ਨੂੰ ਤਸੱਲੀ ਦੇਣੀ ਹੈ ਨਾ ਮੋਟਰਸਾਈਕਲ ਉਹਨਾਂ ਦੀ ਡੱਕੀ ਹੈ ਉਹਨਾਂ ਨੇ ਥਾਣੇ 'ਚ ਤੇ ਫਿਰ ਉਹਨਾਂ ਨੂੰ ਵੀ ਰਾਜੀ ਕਰਨ ਵਾਸਤੇ ਉਹਨਾਂ ਨੇ ਕੁਝ ਤੇ ਕਰਨਾ ਹੀ ਹੁੰਦਾ ਨਾ ਪਰ ਤਾਇਆ ਤੂੰ ਸਾਨੂੰ ਕਾਹਦੇ ਲਈ ਚੋਰ ਕਹਿਣ ਡਿਆ ਸੈਂ ਰਾਣਾ ਆਪ ਪਾਗਲ ਹੈ ਤੇਰਾ ਉਹਨੂੰ ਪਤਾ ਹੀ ਨਹੀਂ ਕਿ ਮੈਂ ਆਪ ਮੋਟਰਸਾਈਕਲ ਦਿੱਤੀ ਏ ਤੇ ਸਾਨੂੰ ਕਾਹਦੇ ਲਈ ਤੂੰ ਚੋਰ ਕਹਿਣ ਡਿਆ ਸੈਂ ਹਾਏ ਓਏ ਆਹੋ ਤੇ ਜਦੋਂ ਫਿਰ ਪਿੰਡ 'ਚ ਕੋਈ ਚੀਜ਼ ਚੋਰੀ ਹੁੰਦੀ ਹੈ ਤੇ ਮਸ਼ਕੂਕ ਬੰਦਿਆਂ ਵਾਲੀ ਛੱਕ ਜਾਂਦਾ ਨਾ ਤੁਸੀਂ ਦੋਵੇਂ ਪਿਓ ਪੁੱਤਰ ਕਿਹੜੇ ਇੱਥੇ ਮਦਰਸਾ ਖੋਲ ਕੇ ਬੈਠੇ ਹੋ ਯਾਰ ਸਾਡੀ ਮੋਟਰਸਾਈਕਲ ਚੋਰੀ ਹੋਈ ਹੈ ਏਡੀ ਨਵੀਂ ਮਹਿੰਗੀ ਮੋਟਰਸਾਈਕਲ ਤੇ ਅਸੀਂ ਤੇ ਫਿਰ ਜਿਹੜਾ ਪਿੰਡ 'ਚ ਮਸ਼ਕੂਕ ਬੰਦਾ ਉਹਦਾ ਇਲਜ਼ਾਮ ਲਾਣਾ ਹੀ ਹੈ ਨਾ ਹਾਏ ਇਹ 2 ਮਿੰਟ ਅਫਸਰ ਨਾ ਹੁੰਦਾ ਤਾਂ ਮੈਂ ਵਜ਼ੂ ਕਰਨ ਟੁਰ ਪਿਆ ਸਾਂ ਚੌਰੀ ਸਾਹਿਬ ਉਹ ਕਾਦੇ ਲਈ ਕਸਮ ਚੁੱਕਣ ਵਾਸਤੇ ਉਹ ਚੱਲ ਤੂੰ ਕਿਹੜਾ ਵੂਯੂ ਕਰਕੇ ਕਦੀ ਝੂਠੀਆਂ ਕਸਮਾਂ ਨਹੀਂ ਚੁੱਕੀਆਂ ਕਈ ਵਾਰੀ ਨਾਮ ਇਰਾਦਾ ਇਹੋ ਜਿਹੇ ਕੰਮ ਵਹਾਏ ਨਹੀਂ ਸੱਕੀ ਭੈਣ ਦੀ ਜ਼ਮੀਨ ਵੀ ਖਾ ਗਏ ਆ ਉਦੋਂ ਵੀ ਤੂੰ ਵੂਯੂ ਕਰਕੇ ਕਸਮ ਚੁੱਕੀ ਸੀ ਤੇ ਅਗਲਿਆਂ ਤੇਰੇ ਨਾਲ ਲਾ ਛੱਡੀ ਇਹੋ ਜੀ ਗੱਲ ਨਾ ਕਰ ਭਾ ਮੇਰਾ ਜਿੰਨਾ ਹਿੱਸਾ ਬਣਦਾ ਸੀ ਮੈਂ ਉਹਨੇ ਹੀ ਲਿਆ ਤੇਰਾ ਜਿਹੜਾ ਹਿੱਸਾ ਬਣਦਾ ਸੀ ਨਾ ਤੇਰਾ ਕਿਸੇ ਦਿਨ ਮੈਂ ਕੋਈ ਹਿੱਸਾ ਵੱਢਿਆ ਨਾ ਤੇ ਫੇਰ ਤੈਨੂੰ ਪਤਾ ਲੱਗਣਾ ਤੇਰਾ ਕਿੰਨਾ ਹਿੱਸਾ ਬਣਦਾ ਸੀ ਆਮ ਰਾਦਾ ਸ਼ਰੀਫ ਆਦਮੀ ਦਾ ਐਡਾ ਹਿੱਸਾ ਹੁੰਦਾ ਹੀ ਨਹੀਂ ਜਿੱਡਾ ਤੇਰਾ ਓਏ ਆਪਸ 'ਚ ਲੜਨਾ ਬੰਦ ਕਰੋ ਮੁੰਡਿਆਂ ਦਾ ਪਤਾ ਕਰੋ ਨਹੀਂ ਤਾਂ ਮੈਂ ਚੱਲਿਆ ਜੇ ਖੈਰ ਜੋ ਚੌਰੀ ਸਾਹਿਬ ਮੁੰਡਿਆਂ ਨੂੰ ਆ ਲੈਣ ਦਿਓ ਫੇਰ ਜਾਣਾ ਯਾਰ ਪਿੰਡ ਦੇ ਚੌਰੀ ਹੋ ਤੁਸੀਂ ਫੈਸਲੇ ਸਾਰੇ ਤੇ ਤੁਹਾਡੇ ਹੱਥ 'ਚ ਹੀ ਹੁੰਦੇ ਨੇ ਤੇ ਏਡਾ ਵੱਡਾ ਵਕੂਆ ਹੋ ਗਿਆ ਏ ਰਾਣਾ ਸਾਹਿਬ ਦੀ ਮੋਟਰਸਾਈਕਲ ਅੱਗੇ ਪਿੱਛੇ ਹੋ ਗਈ ਏ ਤੇ ਪਿੰਡ ਦਾ ਚੌਰੀ ਜਿਹੜਾ ਉਹਨੂੰ ਸ਼ਹਿਰ ਜਾਣ ਦੀ ਪਈ ਆ ਐਂ ਤੇ ਨਾ ਕਰੋ ਸਾਡੇ ਨਾਲ ਚੱਲ ਜਾਣਦੇ ਚੌਰੀ ਸਾਹਿਬ ਨੂੰ ਤੂੰ ਤੇ ਕਹਿ ਰਿਹਾ ਕਿ ਰਾਣਾ ਸਾਹਿਬ ਦੀਆਂ ਉੱਥੇ ਖਿਦਮਤਾਂ ਹੋ ਰਹੀਆਂ ਹੋਣੀਆਂ ਨੇ ਓਏ ਆਹੋ ਖਿਦਮਤਾਂ ਤੇ ਹੋਣੀ ਡਈਆਂ ਹੋਣੀਆਂ ਨੇ ਅਗਲੇ ਕਈ ਵਾਰੀ ਕੁਰਸੀ ਤੇ ਬਾ ਕੇ ਖਿਦਮਤ ਕਰਦੇ ਨੇ ਤੇ ਕਈ ਵਾਰੀ ਲੰਮਿਆਂ ਪਾ ਕੇ ਵੀ ਖਿਦਮਤ ਕਰਨ ਲੱਗ ਪੈਂਦੇ ਨੇ ਐ ਸਹੀ ਗੱਲ ਕੀਤੀ ਏ ਰਾਣੇ ਵਰਗੇ ਬੰਦਿਆਂ ਦੀ ਖਿਦਮਤ ਜ਼ਿਆਦਾਤਰ ਲੰਮਿਆਂ ਪਾ ਕੇ ਕੀਤੀ ਏ ਓਏ ਐਵੇਂ ਬਹੁਤੀ ਆ ਬੱਕ ਬੱਕਣਾ ਕਰ ਤੈਨੂੰ ਮੈਂ ਦੱਸ ਛੱਡਾਂ ਇਹ ਰਾਣਾ ਕੋ ਉਹ ਬੰਦਾ ਨਹੀਂ ਹੈਗਾ ਜਿਹੜਾ ਤੁਹਾਡੇ ਅੰਗਰਾਰ ਥਾਂ ਤੇ ਬੀਤ ਹੁੰਦਾ ਫਿਰੇ ਹਾਏ ਰੱਬ ਦੀ ਰਹਿਮਤ ਨਾਲ ਰਾਣਾ ਸਾਹਿਬ ਨੇ ਤੁਹਾਡੇ ਪਿੰਡ ਦੀਆਂ ਇੱਟਾਂ ਵਧਾਈਆਂ ਨੇ ਤੇ ਤੁਸੀਂ ਰਾਣਾ ਸਾਹਿਬ ਦੇ ਮੁਤਲਕ ਇਹੋ ਜਿਹੀਆਂ ਗੱਲਾਂ ਕਰਦੇ ਹੋ ਹਾਏ ਯਾਦ ਕਰੋ ਰਾਣਾ ਸਾਹਿਬ ਦੇ ਆਉਣ ਤੋਂ ਪਹਿਲੇ ਤੁਹਾਡੇ ਪੂਰੇ ਪਿੰਡ 'ਚ ਕੋਈ ਸ਼ਹਿਦ ਲਾਉਣ ਵਾਲਾ ਬੰਦਾ ਹੀ ਨਹੀਂ ਸੀ ਤਰਲੇ ਲੈਂਦੇ ਫਿਰਦੇ ਹੋ ਆਲੇ ਦੁਆਲੇ ਦੇ ਪਿੰਡਾਂ ਦੇ ਬੰਦਿਆਂ ਦੇ ਰਾਣਾ ਸਾਹਿਬ ਆਏ ਨੇ ਤੇ ਰੱਬ ਦੀ ਰਹਿਮਤ ਨਾਲ ਕੋਈ ਪਿੰਡ 'ਚ ਛੱਤਾ ਲਾਣਾ ਹੋਵੇ ਅਗਲਾ ਮੂੰਹ ਲਪੇਟ ਕੇ ਤੇ ਮੁੰਡਾਸਾ ਮਾਰ ਕੇ ਇਹੋ ਜਿਹਾ ਛਾਲ ਮਾਰ ਕੇ ਚੜਦਾ ਦਰਖਤ ਤੇ ਤੁਹਾਨੂੰ ਤੇ ਮੱਝ ਨੂੰ ਮਸਾਲਾ ਦੇਣਾ ਪੈ ਜਾਂਦਾ ਸੀ ਤੇ ਸਿਆਪਾ ਪੈ ਜਾਂਦਾ ਸੀ ਹਾਏ ਨਾਲ ਲੱਭਦੇ ਫਿਰਦੇ ਆਓ ਇਹ ਰਾਣਾ ਸਾਹਿਬ ਹੀ ਰੱਬ ਦੀ ਰਹਿਮਤ ਨਾਲ ਹੱਥ ਤੇ ਮਸਾਲਾ ਰੱਖ ਕੇ ਮੱਝ ਦੇ ਅੱਗੇ ਕਰਦੇ ਨੇ ਮੱਝ ਇੰਜ ਮਸਾਲਾ ਚੜਦੀ ਹੈ ਜਿਵੇਂ ਮਾਮੇ ਕੋਲੋਂ ਭਣੇਵਾਂ ਕੁਲਫੀ ਖਾਂਦਾ ਗੱਲਾਂ ਕਰਦੇ ਹੋ ਤੁਸੀਂ ਰਾਣਾ ਸਾਹਿਬ ਨੂੰ ਕਿਧਰੇ ਸੱਪ ਪਿੰਡ 'ਚ ਨਿਕਲ ਆਉਂਦਾ ਸੀ ਤੇ ਅੱਧਾ ਪਿੰਡ ਤੁਹਾਡਾ ਅੱਗੇ ਲੱਗ ਕੇ ਦੌੜ ਜਾਂਦਾ ਸੀ ਇਹ ਰਾਣਾ ਸਾਹਿਬ ਹੀ ਨੇ ਬੱਬਰ ਸ਼ੇਰ ਕਿਧਰੇ ਸੱਪ ਵੇਖ ਲੈਣ ਪੂੰਛ ਤੋਂ ਫੜ ਕੇ ਘੁਮਾ ਕੇ ਇਹੋ ਜਿਹਾ ਵਗਾਤਾ ਮਾਰਦੇ ਨੇ ਕੰਧ ਨਾਲ ਸੱਪ ਉੱਥੇ ਥਾਂ ਮਾਰ ਜਾਂਦਾ ਸੱਚੀ ਗੱਲ ਹੈ ਜਿੱਦਣ ਦਾ ਰਾਣਾ ਆਇਆ ਖੁੱਡ 'ਚ ਸੱਪ ਬਾਹਰ ਨਿਕਲ ਕੇ ਪਹਿਲੇ ਸੱਜੇ ਖੱਬੇ ਵੇਂਦਾ ਰਾਣਾ ਸਾਹਿਬ ਤੇ ਨਹੀਂ ਫਿਰਨ ਡਏ ਕਿਆ ਬਾਤ ਹੈ ਜੀ ਇਹ ਰਾਣਾ ਹੈ ਜਾਂ ਨਿਓਲਾ ਜਿਹਦੇ ਕੋਈ ਸੱਪ ਡਰਦੇ ਫਿਰਦੇ ਨੇ ਫੇਰ ਉਹੀ ਬਕਵਾਸ ਕਰਨ ਦੇ ਆ
ਉਹ ਜ਼ਾਲਮੋ, ਤੁਹਾਡੀ ਤੇ ਖੋਤੇ ਦੀ ਲੱਤ ਟੁੱਟ ਗਈ ਤੇ ਕੋਈ ਨੇੜੇ ਨਹੀਂ ਜਾਂਦਾ। ਇਹ ਰਾਣਾ ਸਾਹਿਬ ਹੀ 2 ਹਫ਼ਤੇ ਖੋਤੇ ਦੀ ਲੱਤ ਫੜ ਕੇ ਬੈਠੇ ਰਹੇ ਨੇ। ਜਿੰਨੀ ਦੇਰ ਤੱਕ ਖੋਤੇ ਨੇ ਖੁਦ ਨਹੀਂ ਖੁਰ ਲਾਇਆ ਜ਼ਮੀਨ ਤੇ, ਰਾਣਾ ਸਾਹਿਬ ਨੇ ਉਹਦੀ ਲੱਤ ਨਹੀਂ ਛੱਡੀ। ਲੰਘਦੇ ਜਾਂਦੇ ਬੰਦੇ ਹੱਸਦੇ ਨੇ, ਰਾਣਾ ਸਾਹਿਬ ਕਿਹੜੀ ਗਲਤੀ ਕਰ ਬੈਠੇ ਨੇ, ਖੋਤੇ ਦੇ ਪੈਰ ਫੜ ਕੇ ਮਾਫੀ ਮੰਗਣ ਦੇ। ਲੈ ਯਾਰ, ਫਿਰ ਮੈਂ ਸ਼ਹਿਰੋਂ ਹੋਵਾਂ ਵਾਂ ਤੇ ਆ ਕੇ ਫਿਰ ਰਾਣੇ ਦੀਆਂ ਬਾਕੀ ਖੂਬੀਆਂ ਸੁਣਨਾ। ਚੌਧਰੀ ਸਾਹਿਬ ਫੇਰ ਉਹੀ ਗੱਲ ਕਰਨ ਦੇ ਹੋ, ਫੇਰ ਜੀ ਤੁਹਾਨੂੰ ਸ਼ਹਿਰੋਂ ਬੁਲਾਣਾ ਪਏਗਾ। ਮੇਰਾ ਮਤਲਬ ਹੈ ਕਿ ਰਾਣਾ ਸਾਹਿਬ ਦੀਆਂ ਜਿਹੜੀਆਂ ਉੱਥੇ ਖਿਦਮਤਾਂ ਹੋਣੀਆਂ ਨੇ ਥਾਣੇ, ਉਹ ਆ ਕੇ ਉਹਨਾਂ ਨੇ ਦੁਸ਼ਮਣਾਂ ਨੂੰ ਤਾਂ ਨਹੀਂ ਨਾ ਸੁਣਾਣੀਆਂ। ਸੁਣ ਕੇ ਜਾਣਾ ਤੁਹਾਡਾ ਹੀ ਸੀਨਾ ਚੌੜਾ ਹੋਣਾ ਏ। ਅਸੀਂ ਤਾਂ ਪਹਿਲੇ ਵੀ ਰਾਣਾ ਸਾਹਿਬ ਤੇ ਫਖਰ ਹੀ ਕਰਨੇ ਆ ਕਿ ਪਿੰਡ 'ਚ ਇਹੋ ਜਿਹਾ ਸਪੂਤ ਵੀ ਹੈ ਜਿਹਦੀ ਚੌਹਾਂ ਪਾਸੇ ਇੱਜ਼ਤ ਕੀਤੀ ਜਾਂਦੀ ਹੈ। ਲਓ ਜੀ, ਫੜੋ ਆਪਣੇ ਰਾਣਾ ਸਾਹਿਬ। ਕਹਿੰਦਾ ਵੀ ਰਿਹਾ ਇਹਨੂੰ ਘਰਾਣੇ ਨੂੰ ਕੱਲਿਆਂ ਭੇਜੋ, ਸਾਨੂੰ ਨਾਲ ਨਾ ਭੇਜੋ। ਖੱਜਲ ਖਰਾਬ ਹੀ ਕੀਤਾ ਸਾਨੂੰ। ਉਹ ਹੋਇਆ ਕੀ ਹੈ, ਕੁਝ ਦੱਸੋ ਵੀ ਤਾਂ ਸਹੀ। ਉਹਦੇ ਕੋਲੋਂ ਹੀ ਪੁੱਛੋ, ਰਾਣਾ ਸਾਹਿਬ ਕੋਲੋਂ। ਹੋਣਾ ਕੀ ਹੈ ਚੌਧਰੀ ਜੀ, ਥਾਣੇ ਵੜੇ ਆ ਤੇ ਪੁਲਿਸਾਂ ਨੇ ਵੇਖਿਆ ਸਾਨੂੰ, ਸਾਰਿਆਂ ਹੀ ਪੁਲਿਸਾਂ ਨੇ। ਬੱਲੇ, ਇਹ ਹੀ ਬੜੀ ਗੱਲ ਹੈ, ਪੁਲਿਸ ਵਾਲਿਆਂ ਵੇਖਿਆ, ਵਰਨਾ ਕਦੋਂ ਵੇਖਦੇ ਜੇ। ਤੇ ਐਸਐਚਓ ਸਾਹਿਬ ਨੇ ਕਿਹਾ ਵੀ ਉਹ ਜਵਾਨੋ ਕੱਢੋ ਕੁਰਸੀਆਂ ਤੇ ਡਾਓ ਉੱਥੇ ਟਾਲੀ ਥੱਲੇ। ਅੱਛਾ। ਉਹਨਾਂ ਟਾਲੀ ਥੱਲੇ ਕੁਰਸੀਆਂ ਡਾਈਆਂ ਛਾਵੇਂ, ਤੇ ਸਾਨੂੰ ਉਹਨਾਂ ਜ਼ਮੀਨ ਤੇ ਧੁੱਪੇ ਥੱਲੇ ਬਿਠਾ ਲਿਆ। ਆਂਦੇ ਹਾਂ ਬਈ, ਮੈਂ ਕਿਹਾ ਜੀ ਉਹ ਮੈਂ ਆਪਣੀ ਮੋਟਰਸਾਈਕਲ ਲੈਣ ਆਇਆ ਥਾਣਿਓਂ, ਤੇ ਚੌਧਰੀ ਨੇ ਤੁਹਾਨੂੰ ਫੋਨ ਤੇ ਕਰ ਹੀ ਦਿੱਤਾ। ਆਂਦੇ ਆ ਤੇਰੀ ਹੈ ਮੋਟਰਸਾਈਕਲ? ਮੈਂ ਕਿਹਾ ਹਾਂ ਜੀ ਮੇਰੀ ਹੈ। 16 ਨੇ ਮੇਰੀ ਹੈ। ਹਲਾ ਉਸ ਵੇਲੇ ਉਹਨਾਂ ਫਿਰ ਕੁਰਸੀ ਦਿੱਤੀ ਹੋਣੀ ਹੈ। ਅੱਛਾ ਅੱਛਾ, ਨਹੀਂ ਕੁਰਸੀ ਨਹੀਂ ਦਿੱਤੀ। ਉਹਨਾਂ ਕਿਹਾ ਵੀ ਫੜ ਜਰਾ ਉੱਥੋਂ ਤੇਲ ਦੀ ਸ਼ੀਸ਼ੀ ਤੇ ਮੇਰਾ ਸਿਰ ਜਰਾ ਚੱਸ। ਪਤਾ ਲੱਗ ਗਿਆ ਹੋਣਾ ਅਗਲਿਆਂ ਨੂੰ। ਅਸੀਂ ਫਿਰ ਰਾਣਾ, ਫਿਰ ਚਾਚਾ ਤੇਰਾ ਚੰਡਿਆ ਹੋਇਆ ਸੀ। ਫੜੀ ਫਿਰ ਮੈਂ ਬੋਤਲ ਉਥੋਂ ਬੱਲੇ, ਲਾ ਕੇ ਮੈਂ ਟੋਪੀ ਚੌਧਰੀ ਸਾਹਿਬ ਦੀ, ਆਪਣਾ ਐਸਐਚਓ ਸਾਹਿਬ ਦੀ, ਅੱਛਾ, ਤੇ ਸਿਰ 'ਚ ਤੇਲ ਪਾਇਆ ਤੇ ਇਹੋ ਜਿਹਾ ਹੱਥ ਚਲਾਇਆ ਚਾਚਾ। ਹਾਏ, ਨਾਲ ਮੈਂ ਸ਼ੁਰੂ ਕਰ ਲਈ ਸੈਫੁਲ ਮਲੂਕ। ਬੱਲੇ, ਸੌਂ ਗਿਆ ਥਾਣੇਦਾਰ, ਸੌਂ ਗਿਆ। ਇਹ ਦੇਖੋ ਨਾ ਜਰਾ, ਮੇਰੇ ਹੱਥਾਂ 'ਚ ਹੀ ਸੌਂ ਗਿਆ। ਜਾ ਥਾਣੇਦਾਰ ਸਵਾਤਾ ਜੇ ਰਾਣੇ ਨੇ। ਜਿਉਂਦਾ ਰਹੋ ਪੁੱਤਰ, ਜਿਉਂਦਾ ਰਹੋ। ਕਿਸੇ ਦੀ ਹਿੰਮਤ ਹੈ ਤਾਂ ਉਠਾ ਲਓ ਉਹਨੂੰ ਜਾ ਕੇ। ਅੱਛਾ, ਮਾਲਿਸ਼ ਨਾਲ ਹੀ ਸੌਂ ਗਿਆ। ਉਹ ਨਹੀਂ ਜੀ, ਮਾਲਿਸ਼ ਕਰਾਉਂਦਿਆਂ ਨਹੀਂ ਸੁੱਤਾ। ਰਾਣੇ ਨੇ ਜਦੋਂ ਉਹਦੀਆਂ ਪਿੰਨੀਆਂ ਘੁੱਟੀਆਂ ਨੇ ਉਦੋਂ ਸੁੱਤਾ ਹੈ। ਪਿੰਨੀਆਂ ਵੀ ਕਟਾਈਆਂ ਹੋ। ਚਾਚਾ ਪਿੰਨੀਆਂ ਮੈਂ ਕੁੱਟੀਆਂ ਹੀ ਐਸੀਆਂ ਢੋਲ ਦੀ ਥਾਪ ਤੇ। ਦਿਨ ਤਨਕ ਦਿਨ ਤਾ ਤਨਕ ਦਿਨ ਦਿਨ ਤਨਕ ਦਿਨ ਤਾ ਤਨਕ ਦਿਨ ਦਿਨ ਤਨਕ ਦਿਨ ਤਾ ਤਨਕ ਦਿਨ ਤਾ। ਸਦਕੇ ਜਾਵਾਂ ਪੁੱਤਰ, ਐਵੇਂ ਨਹੀਂ ਇੱਤਾਂ ਬਣਦੀਆਂ। ਬਸ ਤੇਰੀਆਂ ਦੁਆਵਾਂ ਚਾਚਾ, ਤੇਰੀਆਂ, ਇਹ ਸਾਰੇ ਤੇਰੀ ਬਰਕਤ ਆ। ਉਹ ਚਲੋ ਜੀ, ਇਹਦੀ ਬਣਦੀ ਇਸ ਕੰਮ ਨਾਲ ਇੱਜ਼ਤ, ਤੇ ਬਣਨ ਦਿਓ, ਸਾਨੂੰ ਕਾਹਦਾ ਸਿਆਪਾ ਹੈ। ਉਹ ਥਾਣੇਦਾਰ ਕਹਿੰਦਾ ਤੁਸੀਂ ਵੀ ਰਾਣੇ ਦੇ ਨਾਲ? ਅਸੀਂ ਕਿਹਾ ਹਾਂਜੀ। ਕਹਿੰਦਾ ਤੁਸੀਂ ਫਿਰ ਮੋਢੇ ਕੁੱਟੋ। ਓਏ ਆ ਤੇ ਸ਼ੁਕਰ ਕਰੋ ਅੱਲਾ ਦਾ, ਐਸਐਚਓ ਦੇ ਮੋਢੇ ਘੁੱਟਦੇ ਰਹੇ ਹੋ। ਇਹ ਬੜੀ ਗੱਲ ਹੁੰਦੀ ਹੈ ਪੁੱਤਰ, ਇਲਾਕੇ ਦਾ ਐਸਐਚਓ ਆਪਣੇ ਹੱਥਾਂ 'ਚ ਹੋਵੇ। ਸਿਰਫ ਮੋਢੇ ਨਹੀਂ ਕੁੱਟੇ ਚਾਚਾ, ਅੱਛਾ ਜਦੋਂ ਥਾਣੇਦਾਰ ਸਾਹਿਬ ਸੌਂ ਗਏ, ਮਾਰਨ ਖਰਾਟੇ। ਅੱਛਾ, ਮੈਂ ਕਿਹਾ ਹੁਣ ਕੰਮ ਬਣ ਗਿਆ। ਮੈਂ ਫਿਰ ਗਿਆ ਮੋਟਰਸਾਈਕਲ ਨਾਲ, ਤੇ ਨਿੱਕੇ ਥਾਣੇਦਾਰ ਨੇ ਆਵਾਜ਼ ਮਾਰੀ ਆ, ਅੱਛਾ, ਉਹ ਕਿਧਰ? ਮੈਂ ਕਿਹਾ ਜੀ ਮੋਟਰਸਾਈਕਲ ਲੈ ਕੇ ਚੱਲੇ ਆ। ਕਹਿੰਦਾ ਆਪਣੀ ਮੋਟਰਸਾਈਕਲ ਬਾਅਦ ਚ ਲੈ ਕੇ ਜਾਈ, ਪਹਿਲਾਂ ਉੱਥੋਂ ਪੈਪ ਲਾਣ ਲੱਗੇ ਨਾ ਤੇ ਮੇਰੀ ਮੋਟਰਸਾਈਕਲ ਤੋਂ। ਪੁਰਾਣੀ ਮੋਟਰਸਾਈਕਲ ਚਾਚਾ, ਕੋਡੀਆਂ ਖੋਟੀ, ਐਸੀ ਧੋਤੀ ਤੇਰੀ ਦੁਆ ਨਾ, ਐਸੀ ਧੋਤੀ, ਚਮਕ ਗਈ ਮੋਟਰਸਾਈਕਲ। ਅੱਛਾ। ਜਦੋਂ ਮੈਂ ਕਿਹਾ ਲਓ ਜੀ ਥਾਣੇਦਾਰ ਸਾਹਿਬ, ਆਂਦਾ ਇਹ ਤੇ ਮੇਰੀ ਹੈ ਹੀ ਨਹੀਂ। ਇਹ ਕਿਹੜੀ ਮੋਟਰਸਾਈਕਲ? ਮੈਂ ਕਿਹਾ ਤੁਹਾਡੀ ਆ, ਇਹ ਰਾਣੇ ਦੇ ਹੱਥ ਲੱਗੇ ਨੇ, ਇਹ ਤਦ ਇਹੋ ਜਿਹੀ ਹੋ ਗਈ ਆ। ਪੁੱਤਰ ਜਿੱਥੇ ਤੇਰੇ